नमस्कार ते सत श्री अकाल। डे एंड नाइट फ्रंट पेज ते विच तुहाडा सारयां दा बहुत बहुत स्वागत है। मैं हर्षा गुप्ता नैयर ते अज अखबारां दी सुर्खियां ते चर्चा करन लई मेरे नाल स्टूडियो दे विच मौजूद ने पंजाबी ट्रिब्यून दे असिस्टेंट एडिटर मिस्टर दलजीत अमी। अमी जी तुहाडा बहुत बहुत स्वागत है साडे स्टूडियो दे विच। अज स्टार्ट करदे हां लीड्स तो। इनफैक्ट ऑल द न्यूज़ पेपर दे आर कैरिंग द डिफरेंट लीड्स। हर एक दे विच डिफरेंट लीड है, चाहे वह पंजाबी न्यूज़ पेपर हो जाए, हिंदी हो जाए या इंग्लिश हो जाए। विल स्टार्ट विद जगबाणी फर्स्ट। हेगड़े अस्तीफा नहीं देंगे। द ट्रिब्यून हेगड़े स्टेज ऑन लोकपाल बिल पैनल। ये दोनों की जो लीड है दिस इज द सेम। तुहाडे पंजाबी ट्रिब्यून ने जो लीड ली है स्कॉर्पियो ते रेल गड्डी की टक्कर, परिवार के पांच जीआं की मौत। अजीत पछमी बंगाल च सनती क्रांति लियावांगे, मनमोहन सिंह। एक्सप्रेस डेली ओपन अ सीक्रेट चैनल टू जनरल कयानी। आई मीन ऑल द लीड्स आर डिफरेंट। न्यूज पेपर जिन्हें सेम है, बट आई थिंक इस टाइम इदा के टाइम से आई थिंक कंपीटिशन बहुत वध जाता है कि मुद्दे नूं असीं लीड बनाया जाए। किदा डिसाइड किया कि जाता है? दरअसल बहुत सारी जिहड़ी खबर कल सी, घट्टो घट्ट 6-7 खबरां इस किस्म दीआं सीगीआं, जिन्हां दे विचों कोई भी खबर मुख खबर बन सकती सी। पर यह है कि भी जिवें एक हेगड़े वाली खबर, लोकपाल बिल दी जिहड़ी कमेटी का मसला है, वह यह तो किसी ना किसी किसी तरीके नजरअंदाज नहीं हो सकती थी। जे किसी अखबार ने पहले नंबर से लेना तो दूजे ने उन्होंने दूजे नंबर से लेना। पहले दो तीन खबर हर हालत आनी ही आनी सी। ए तो बिना जिहड़ियां बाकी खबर ने जिवें पंजाब दे विच करोड़े फाटक के उत्ते एक हादसा होया, तो वह खबर आनी ही आनी है पहले पहले पन्ने के उत्ते। यह तुहाडी तरजीह है कि तुसीं उहनूं पहले नंबर से लेना या दूजे नंबर के उत्ते लेना। इसे तरीके बाकी खबर ने जनरल कयानी बैकडोर इंटरैक्शन चल रहा सीगा, वो एक नवी इनफॉर्मेशन है, वो भी एक अहम खबर है। उस तो बिना होर भी कई सारिया अहम खबर सीगिया, जिवें कौमांतरी पद्धर दे उत्ते सीरिया जी। सीरिया दे विच बहुत सारिया घटनावां हो रही सी, कल पंजाबी ट्रिब्यून ने पहले पन्ने ते उन्हूं लिया, पर बाकी अखबारां दे विचों नज़रअंदाज हो गई है। तो उत्थे दे जिहड़े राष्ट्रपति सी उन्होंने यह कह दिता कि अगले 30 दिनों दे विच उह अपनी गद्दी छड्ड देणगे ते उत्थे दे उपराष्ट्रपति उह गद्दी संभाल लैणगे। यह एक खासी अहम खबर है कौमांतरी पद्धर दे उत्ते, क्योंकि बहुत सारिया खबरां इत्थे ही हो रही सीगियां, तो इस करके वह खबरां नज़रअंदाज हो गई। जिवें मसलन पंजाबी ट्रिब्यून दे विच दूजे तीजे पन्ने दे उत्ते दो तीन खबरां ने जिहड़ियां किसी भी दिन पहले पन्ने ते आ सकदियां सी। एक खबर यह है कि घग्गर दे विच, जिहदे बारे विस्तार नाल भी गल करनी बनदी है, कि घग्गर दे विच एक पुल नूं उत्थे जिहड़ा रेता लगातार पट्टिया जा रहा है उहदे कारण खतरा पैदा हो गया। पहलां उत्थे सड़क वाले पुल नूं ते हुण रेलवे दे पुल नूं खतरा। उसे तरीके नाल केंद्रीय चौगिरदा मंत्री पंजाब दे विच आए हुए ने, उन्होंने बुढ़ा नाले वाले बारे बयान दिता। बुढ़ा नाला पिछले करीब एक दहाके तो लगातार खबरां दे विच है उत्थे दे प्रदूषण कारण, वह भी एक इदां दी खबर बनदी जिहड़ी पहले पन्ने ते आ सकदी सी। एक कन्फ्यूजन है, देयर इज कन्फ्यूजन। आई थिंक रीडर नु भी पढ़ के थोड़े पंजाबी ट्रिब्यून तो कन्फ्यूजन हो जाएगी। वह लीड दी कन्फ्यूजन फोन द साइज दी। लोकपाल कमेटी च बने रहनगे हेगड़े। ए अगर देखा जाए, इट्स न्यूज़पेपर ते देखा जाए कि इहदा जिहड़ा फोन साइज है उहनूं देख के लगता है कि यह लीड है। बट तुसीं कह रहे हो कि जिहड़ी लीड है स्कॉर्पियो ते रेल गड्डी दी टक्कर, परिवार दे पांच जीआं दी मौत। मतलब क्लियर कट है कि जिहड़ी सारे उपर खबर है वह उस दिन की मुख खबर मनिया जाता। पर यह कई बार हो जाता है कि मतलब किसी होर खबर जिहड़ी उहदे बराबर ही अहम है ਉਹਦਾ ਫੌਂਟ ਵੱਡਾ ਕਰਕੇ ਵੀ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬੈਲੈਂਸ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਇਹ ਜਿਹੜੀ ਪਹਿਲੀ ਖਬਰ ਹੈ, ਤੁਸੀਂ ਦੇਖੋ ਕਿ ਵੀ ਫੋਟੋ ਸਮੇਤ ਇਹ 8 ਕਾਲਮ ਦੀ ਖਬਰ ਹੈ ਜੀ। 8 ਕਾਲਮ ਪਹਿਲੇ ਪੰਨੇ ਦੇ ਉੱਤੇ ਸਾਰਿਆਂ ਨੂੰ ਉੱਪਰ ਉਸੇ ਖਬਰ ਨੂੰ ਦਿੱਤੇ ਜਾਂਦੇ ਨੇ ਜਿਹਦੀ ਬਹੁਤ ਅਹਿਮੀਅਤ ਹੁੰਦੀ ਹੈ, ਤੇ ਇਸ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਹਦਾ ਫੌਂਟ ਛੋਟਾ ਹੋਵੇ ਜਾਂ ਵੱਡਾ ਹੋਵੇ ਇਹ ਨਹੀਂ ਕਹਿ ਸਕਦੇ ਕਿ ਇਹ ਇਸ ਅਖਬਾਰ ਦੀ ਪਹਿਲੀ ਖਬਰ ਜਾਂ ਸਭ ਤੋਂ ਮੁੱਖ ਖਬਰ ਜਾਂ ਸਭ ਤੋਂ ਵੱਧ ਤਰਜੀਹ ਇਸ ਖਬਰ ਨੂੰ ਨਹੀਂ ਮਿਲੀ ਜੀ। अजीत की गल करते हैं, अजीत ने जो लीड लई है अपनी, वह पछमी बंगाल कल जो इलेक्शन हुए है, पछमी बंगाल च सनती क्रांति लियावांगे, मनमोहन सिंह का कहना है। इस बार उम्मीद की जाती है कि शायद जो नतीजा दूजे गठजोड़ के पक्ष आएगा, तो एक अहम खबर है। उपरों उथे चोण प्रचार प्रधानमंत्री गए ने, हिंदुस्तान की केंद्रीय जिहड़ी रेल मंत्री है लगातार उथे ही है, क्योंकि
ਸਟੇਕ ਉਸ ਦੇ ਵਿੱਚ ਹੈਗਾ ਤੇ ਉਸ ਤਰੀਕੇ ਨਾਲ ਇਹਨੂੰ ਇੱਕ ਤਵੱਜੋ ਦਿੱਤੀ ਜਾਣੀ ਬਣਦੀ ਸੀ ਪਰ ਮਸਲਾ ਉਹੀ ਹੈ ਕਿ ਵੀ ਜਦੋਂ ਤੁਹਾਡੇ ਕੋਲ ਜ਼ਿਆਦਾ ਖਬਰਾਂ ਹੋਣਗੀਆਂ ਤੁਸੀਂ ਕਿਹੜੀ ਖਬਰ ਨੂੰ ਤਰਜੀਹ ਦੇਵੋਗੇ ਤੇ ਕਿਹੜੀ ਨੂੰ ਨਹੀਂ ਤਰਜੀਹ ਦੇਵੋਗੇ ਹਾਂਜੀ ਜੀ ਹਿੰਦੁਸਤਾਨ ਟਾਈਮਸ ਦੀ ਗੱਲ ਕਰਦੇ ਆ ਉਹਨਾਂ ਨੇ ਜਿਹੜੀ ਲੀਡ ਕੈਰੀ ਕੀਤੀ ਹੈ ਪੀਐਮ ਟੂ ਪਾਕ ਆਰਮੀ ਚੀਫ ਔਨ ਬੋਰਡ ਬਿਫੋਰ ਮੋਹਾਲੀ ਇਹ ਇਸ ਨਿਊਜ਼ ਦੀ ਦੱਸੋ ਕਿੰਨੀ ਮਹੱਤਤਾ ਹੈ ਇਨਫੈਕਟ ਕਾਫੀ ਨਿਊਜ਼ ਪੇਪਰਸ ਦੇ ਵਿੱਚੋਂ ਇਹ ਲੀਡ ਜਿਹੜੀ ਹੈ ਮਿਸਿੰਗ ਹੈ ਉਹ ਜਾਂ ਦੋ ਪੇਪਰਸ ਦੇ ਵਿੱਚ ਹੀ ਇਹ ਜਨਰਲ ਕਰਿਆਨੀ ਵਾਲੀ ਇੰਡੀਅਨ ਐਕਸਪ੍ਰੈਸ ਨੇ ਉਹਨੂੰ ਕਾਫੀ ਦੂਜੇ ਨੰਬਰ ਦੇ ਉੱਤੇ ਲਿਆ ਵੱਡੀ ਖਬਰ ਹੈ ਉਹਨਾਂ ਦੀ ਵੀ ਤੇ ਇਹ ਜਿੱਥੇ ਤੱਕ ਜਾਣਕਾਰੀ ਦਾ ਮਸਲਾ ਹੈ ਬਹੁਤ ਅਹਿਮ ਜਾਣਕਾਰੀ ਹੈ ਕਿਸੇ ਵੀ ਅਖਬਾਰ ਲਈ ਇਹ ਜਾਣਕਾਰੀ ਹੈ ਕਿ ਮਤਲਬ ਪਾਕਿਸਤਾਨ ਦਾ ਜਿਹੜਾ ਫੌਜ ਦਾ ਮੁਖੀ ਤੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀ ਇੱਕ ਮਗਰਲੇ ਦਰਵਾਜ਼ੇ ਚੋਂ ਆਪਸ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਗੱਲਬਾਤ ਹੋ ਰਹੀ ਸੀਗੀ ਤੇ ਦੂਜਾ ਮਸਲਾ ਇਹ ਹੁੰਦਾ ਕਿ ਇਸ ਖਬਰ ਨੂੰ ਤੁਸੀਂ ਕਿਵੇਂ ਪੇਸ਼ ਕਰੇਂਗੇ ਉਹ ਜਿੱਥੇ ਤੱਕ ਤਾਂ ਦੋ ਮੁਲਕਾਂ ਦਾ ਮਸਲਾ ਹੈ ਦੋ ਮੁਲਕਾਂ ਨੇ ਹਰ ਹਾਲਤ ਦੇ ਵਿੱਚ ਇੱਕ ਦੂਜੇ ਨਾਲ ਗੱਲਬਾਤ ਕਰਦੇ ਰਹਿਣਾ ਹੋਣਾ ਜਦੋਂ ਉਹ ਹਿੰਦੁਸਤਾਨ ਪਾਕਿਸਤਾਨ ਵਰਗੇ ਗਵਾਂਢੀ ਮੁਲਕ ਹੋਣ ਤੇ ਉੱਥੇ ਇਹ ਤੁਸੀਂ ਤਵੱਕੋ ਹੀ ਨਹੀਂ ਕਰ ਸਕਦੇ ਕਿ ਵੀ ਉਹ ਆਪਸ ਦੇ ਵਿੱਚ ਬਿਲਕੁਲ ਗੱਲਬਾਤ ਨਹੀਂ ਕਰ ਰਹੇ ਜਦੋਂ ਰਸਮੀ ਰੂਪ ਦੇ ਵਿੱਚ ਇਹ ਐਲਾਨ ਕੀਤਾ ਜਾਏਗਾ ਕਿ ਸਾਡਾ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਗੱਲਬਾਤ ਹੋ ਰਹੀ ਹੈ ਉਹ ਤੋਂ ਪਹਿਲਾਂ ਬਹੁਤ ਸਾਰਾ ਗਰਾਊਂਡ ਵਰਕ ਕੀਤਾ ਜਾ ਚੁੱਕਿਆ ਹੁੰਦਾ ਜਿੱਥੇ ਇਹ ਤੈਅ ਹੋ ਚੁੱਕਿਆ ਹੁੰਦਾ ਕਿ ਅਸੀਂ ਕਿਹਨਾਂ ਮੁੱਦਿਆਂ ਦੇ ਉੱਤੇ ਕਿਸ ਹੱਦ ਤੱਕ ਜਾ ਕੇ ਗੱਲ ਕਰਨੀ ਹੈ ਉਸ ਹਿਸਾਬ ਨਾਲ ਮਤਲਬ ਜਾਣਕਾਰੀ ਕੋਈ ਬਹੁਤ ਹੈਰਾਨਕੁਨ ਨਹੀਂ ਹੈ ਇਸ ਕਿਸਮ ਦੀ ਜਾਣਕਾਰੀ ਅਖਬਾਰ ਲਈ ਇਸ ਪੱਖੋਂ ਜ਼ਰੂਰ ਅਹਿਮ ਹੈ ਕਿ ਉਹਨਾਂ ਕੋਲ ਪਹਿਲੀ ਵਾਰ ਆਈ ਹੈ ਤੇ ਇੰਗਲੈਂਡ ਦੇ ਕਿਸੇ ਅਖਬਾਰ ਦੇ ਹਵਾਲੇ ਨਾਲ ਇਹ ਜਿਹੜੀ ਖਬਰ ਹੈ ਕੱਲ੍ਹ ਤੋਂ ਟੈਲੀਵਿਜ਼ਨ ਚੈਨਲ ਦੇ ਉੱਤੇ ਅੱਜ ਸਾਡੇ ਅਖਬਾਰਾਂ ਦੇ ਵਿੱਚ ਹੈਗੀ ਹੈ ਜੀ ਅਮਨ ਜੀ ਇੱਕ ਗੱਲ ਦੱਸੋ ਅਖਬਾਰਾਂ ਦੇ ਉੱਤੇ ਅਸੀਂ ਰੋਜ਼ ਚਰਚਾ ਕਰਦੇ ਹਾਂ ਲੀਡਸ ਦੇ ਉੱਤੇ ਰੀਜਨ ਦੇ ਉੱਤੇ ਇੰਟਰਨੈਸ਼ਨਲ ਸਪੋਰਟਸ ਹੋ ਜਾਣ ਬਟ ਇੱਕ ਚੀਜ਼ ਹੁੰਦੀ ਹੈ ਗ੍ਰੋਸ ਸੈਲਿੰਗ ਪੁਆਇੰਟ ਅਸੀਂ ਲੀਡਸ ਦੀ ਹੀ ਗੱਲ ਕੀਤੀ ਹੈ ਹੈਡਲਾਈਨਸ ਦੀ ਗੱਲ ਕੀਤੀ ਹੈ ਜਦੋਂ ਬਹੁਤ ਸਾਰੇ ਮੁੱਦੇ ਆ ਜਾਂਦੇ ਹੈ ਤੁਹਾਡੇ ਸਾਹਮਣੇ ਫਰੰਟ ਪੇਜ ਜਦੋਂ ਡਿਸਾਈਡ ਕੀਤਾ ਜਾਂਦਾ ਹੈ ਸਟ੍ਰੈਟੇਜਾਈਜ਼ ਕੀਤਾ ਜਾਂਦਾ ਹੈ ਕਿ ਪੇਜ ਮੇਕਿੰਗ ਅਸੀਂ ਕਿੱਦਾਂ ਡਿਸਾਈਡ ਕਰਾਂਗੇ ਲੀਡਸ ਦੀ ਜਿੰਨੀ ਮਹੱਤਤਾ ਹੈ ਉਹ ਕਿੱਥੇ ਤੱਕ ਮੈਟਰ ਕਰਦੀ ਹੈ ਲੀਡ ਦੀ ਮਹੱਤਤਾ ਬਹੁਤ ਬਿਕਾਜ਼ ਇਸ਼ੂਜ਼ ਆਰ ਸੋ ਮੈਨੀ ਦੇਰ ਤੋ ਹਾਂਜੀ ਉਹਦੇ ਵਿੱਚ ਮਸਲਾ ਇਹ ਹੈ ਕਿ ਜਿੱਥੇ ਤੱਕ ਤੇ ਜਿਹੜਾ ਗ੍ਰੋਸ ਸੈਲਿੰਗ ਪੁਆਇੰਟ ਹੈ ਉਹ ਮੈਨੂੰ ਲੱਗਦਾ ਕਿ ਵੀ ਪਿਛਲੇ ਕਰੀਬ 15 ਸਾਲ ਤੋਂ ਅਸੀਂ ਜਿਸ ਤਰੀਕੇ ਨਾਲ ਚੀਜ਼ਾਂ ਨੂੰ ਵੇਚਣ ਦੀ ਗੱਲ ਕਰ ਰਹੇ ਹਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਮਤਲਬ ਖਪਤ ਤੇ ਖਪਤਕਾਰ ਦੇ ਪੱਖ ਚੋਂ ਹੀ ਦੇਖੀਆਂ ਨੇ ਜਿਹੜਾ ਅਖਬਾਰ ਹੈ ਉਹਨੂੰ ਕਿਸ ਹੱਦ ਤੱਕ ਉਸ ਦਾ ਘੇਰੇ 'ਚ ਰੱਖਿਆ ਜਾ ਸਕਦਾ ਜਾਂ ਨਹੀਂ ਰੱਖਿਆ ਜਾ ਸਕਦਾ ਇਹ ਸੋਚਣ ਦਾ ਮਸਲਾ ਹੈ ਹਾਲਾਂਕਿ ਇਸ ਪਾਸੇ ਨੂੰ ਰੁਝਾਨ ਜ਼ਰੂਰ ਹੈ ਕਿ ਅਖਬਾਰ ਇੱਕ ਵਸਤੂ ਹੈ ਤੇ ਸਾਡਾ ਜਿਹੜਾ ਪਾਠਕ ਹੈ ਇੱਕ ਖਪਤਕਾਰ ਹੈ ਪਰ ਹਰ ਰੋਜ਼ ਦੀ ਜਿਹੜੀ ਤੁਹਾਡੀ ਖਪਤ ਹੈ ਜਾਂ ਜਿਹੜੀ ਤੁਹਾਡੀ ਗਿਣਤੀ ਹੈ ਅਖਬਾਰ ਦੀ ਉਹ ਤੁਰੰਤ ਗਿਣਤੀ ਉਹਨੇ ਫੈਸਲਾ ਨਹੀਂ ਕਰ ਦੇਣਾ ਉਸਨੇ ਉਸ ਪੱਖੋਂ ਤੁਸੀਂ ਚੀਜ਼ਾਂ ਦਾ ਧਿਆਨ ਰੱਖਦੇ ਹੋ ਕਿ ਵੀ ਲਗਾਤਾਰ ਹਾਂ ਇਹ ਗੱਲ ਹੈ ਕਿ ਵੀ ਤੁਹਾਡੇ ਅਖਬਾਰ ਦੀ ਕਿਹਨਾਂ ਚੀਜ਼ਾਂ ਨੂੰ ਤਰਜੀਹ ਹੈ ਤੁਹਾਡਾ ਜਿਹੜਾ ਪਾਠਕਾਂ ਦਾ ਤਬਕਾ ਕਿਹੜਾ ਹੈ ਉਸ ਦੇ ਹਿਸਾਬ ਨਾਲ ਤੁਸੀਂ ਇਹ ਫੈਸਲਾ ਕਰਦੇ ਹੋ ਜਿਵੇਂ ਮਸਲਨ ਪੰਜਾਬ ਦੇ ਵਿੱਚ ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਪਹਿਲੇ ਨੰਬਰ ਰੀਜਨ ਦੀ ਜਿਹੜੀ ਖਬਰ ਹੈ ਇਹ ਸੜਕ ਹਾਦਸੇ ਦੀ ਇਹ ਪਹਿਲੇ ਨੰਬਰ ਤੇ ਆਈ ਹੈ ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀ ਇੱਕ ਸੰਪਾਦਕੀ ਮੀਟਿੰਗ ਦੇ ਵਿੱਚ ਇਸ ਮੁੱਦੇ ਦੇ ਉੱਤੇ ਗੱਲ ਹੋਈ ਤੇ ਸਾਡੇ ਇੱਕ ਸਾਥੀ ਦਾ ਇਹ ਨੁਕਤਾ ਸੀਗਾ ਕਿ ਵੀ ਜਦੋਂ ਅਸੀਂ ਕਿਤੇ ਹੋਰ ਹਾਦਸਾ ਵਾਪਰਦਾ ਉਹਨੂੰ ਅਸੀਂ ਅਖਬਾਰ ਦੇ ਵਿੱਚ ਤਰਜੀਹ ਦਿੰਦੇ ਹਾਂ ਤੇ ਸਾਡੇ ਆਪਣੇ ਖੇਤੇ ਦੇ ਵਿੱਚ ਜਿਹੜਾ ਵਾਪਰਿਆ ਹੋਇਆ ਹਾਦਸਾ ਕਿਉਂਕਿ ਰੋਜ਼ ਵਾਪਰ ਰਹੇ ਹਾਂ ਅਸੀਂ ਉਹਨੂੰ ਪਿੱਛੇ ਕਿਉਂ ਲੈ ਜਾਂਦੇ ਹਾਂ ਜਾਂ ਅਸੀਂ ਉਹਨੂੰ ਲੋਕਲ ਉਹਦੇ ਵਿੱਚ ਕਿਉਂ ਲੈ ਜਾਂਦੇ ਹਾਂ ਉਹ ਪਹਿਲੇ ਪੰਨੇ ਤੇ ਹੀ ਆਉਣਾ ਚਾਹੀਦਾ ਤੇ ਇਸ ਕਿਸਮ ਨਾਲ ਤੁਸੀਂ ਜਿਹੜੀਆਂ ਚੀਜ਼ਾਂ ਨੇ ਉਹ ਰੋਜ਼ ਦੀ ਗੱਲਬਾਤ ਚੋਂ ਰੋਜ਼ ਦੇ ਸੰਵਾਦ ਚੋਂ ਤੇ ਫਿਰ ਤੁਹਾਡੀ ਸਮਝ ਮੁਤਾਬਕ ਮੌਕੇ ਦੇ ਉੱਤੇ ਜਿਹੜਾ ਬੰਦਾ ਇਸ ਦਾ ਫੈਸਲਾ ਲੈ ਰਿਹਾ ਹੁੰਦਾ ਉਹਦੀ ਸਮਝ ਬਹੁਤ ਅਹਿਮ ਹੁੰਦੀ ਹੈ ਕਿ ਵੀ ਉਹਨੇ ਕਿਹੜੀ ਗੱਲ ਨੂੰ ਕਿਉਂ ਤਰਜੀਹ ਦਿੱਤੀ ਹੈ ਹਰੇਕ ਦੀ ਇੱਕ ਆਪਣੀ ਦਲੀਲ ਹੁੰਦੀ ਹੈ ਇਹਦੇ ਬਾਰੇ ਕੋਈ ਇੱਕ ਟਕਸਾਲੀ ਦਲੀਲ ਨਹੀਂ ਹੋ ਸਕਦੀ ਕਿ ਇਹ ਹੀ ਸਹੀ ਹੈ ਜੀ ਮਿਸਟਰ ਅਮੀ ਅਸੀਂ ਇੱਥੇ ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕ ਰਹੇ ਹਾਂ ਆਪਣੀ ਚਰਚਾ ਨੂੰ ਲਗਾਤਾਰ ਜਾਰੀ ਰੱਖਾਂਗੇ ਬ੍ਰੇਕ ਤੋਂ ਬਾਅਦ ਵੀ ਸਾਡੀ ਇਹ ਚਰਚਾ ਲਗਾਤਾਰ ਜਾਰੀ ਰਹੇਗੀ ਤੁਸੀਂ ਵੇਖਦੇ ਰਹੋ ਫਰੰਟ ਪੇਜ ਅਖਬਾਰਾਂ ਦੀ ਸੁਰਖੀਆਂ ਤੇ ਚਰਚਾ ਕਰਨ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪੰਜਾਬੀ ਟ੍ਰਿਬਿਊਨ ਦੇ ਅਸਿਸਟੈਂਟ ਐਡੀਟਰ ਮਿਸਟਰ ਦਲਜੀਤ ਅਮੀ ਮਿਸਟਰ ਅਮੀ ਇਸ ਸੈਗਮੈਂਟ ਦੇ ਵਿੱਚ ਗੱਲ ਕਰਦੇ ਹਾਂ ਰੀਜਨ ਦੇ ਬਿਫੋਰ ਟਾਕਿੰਗ ਅਬਾਊਟ ਦ ਰੀਜਨ ਅਸੀਂ ਪੇਜ ਮੇਕਿੰਗ ਤੇ ਗੱਲ ਕਰਦੇ ਹਾਂ ਪੇਜ ਮੇਕਿੰਗ ਪੇਜ ਪ੍ਰੈਜੈਂਟੇਸ਼ਨ ਤੇ ਪੇਜ ਪ੍ਰੈਜੈਂਟੇਸ਼ਨ ਅੱਜ ਤੁਸੀਂ ਦੱਸੋ ਕਿ ਇਹਦਾ ਤੁਹਾਨੂੰ ਲੱਗਦਾ ਹੈ ਕਿਹੜੇ ਨਿਊਜ਼ਪੇਪਰ ਨੇ ਜਸਟਿਸ ਕੀਤਾ ਹੈ ਆਪਣੀ ਖਬਰਾਂ ਦੇ ਨਾਲ ਅਸਲ ਇੱਕ ਦਾ ਮਸਲਾ ਹੈ ਅਗਰ ਪੰਜਾਬੀ ਨਿਊਜ਼ਪੇਪਰ ਤੇ ਅਸੀਂ ਪੰਜਾਬੀ ਅਖਬਾਰਾਂ ਦੀ ਹੀ ਮੈਂ ਗੱਲ ਕਰ ਰਿਹਾ ਇੱਕ ਦਾ ਮਸਲਾ ਹੈ ਕਿ ਵੀ ਜਿੰਨਾ ਤੁਹਾਡੇ ਕੋਲ ਕੱਲ ਵਿਸ਼ੇ ਪੱਖੋਂ ਬਣ ਸਬੰਧਤਾ ਖਬਰਾਂ ਦੀ ਸੀਗੀ ਤੁਸੀਂ ਉਹਨਾਂ ਦੇ ਵਿੱਚੋਂ ਕਿੰਨੀਆਂ ਖਬਰਾਂ ਨੂੰ ਕਿੰਨੀ ਅਹਿਮੀਅਤ ਦੇ ਸਕੇ ਤੇ ਕਿਹੜੀਆਂ ਖਬਰਾਂ ਨੂੰ ਕਿੰਨੀ ਅਹਿਮੀਅਤ ਦੇ ਸਕੇ ਇੱਕ ਤੇ ਇਹ ਮਸਲਾ ਦੂਜਾ ਇਹ ਹੈ ਕਿ ਤੁਹਾਡੀ ਪੇਸ਼ਕਾਰੀ ਕਿਸ ਕਿਸਮ ਦੀ ਰਹੀ ਤੇ ਉਹਨਾਂ ਸਾਰਿਆਂ ਮਸਲਿਆਂ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਵੀ ਪੰਜਾਬੀ ਟ੍ਰਿਬਿਊਨ ਕਾਫੀ ਮਤਲਬ ਇਟਸ ਨਾਟ ਬਿਕਾਜ਼ ਕਿ ਮੈਂ ਉਹਦੇ ਵਿੱਚ ਕੰਮ ਕਰਦਾ
सॉलिड कारण ने, क्योंकि देखो पहली पहली जिहड़ी रीजन की खबर है उन्हें एक अहम दिखती है। हाँ, लोकपाल की जिहड़ी खबर है यह अहम सी, इस तो बिना कौमांतरी जिहड़ी खबर सी सीरिया की वह बाकी सारे अखबारों ने नज़रअंदाज कर दी है। पंजाबी ट्रिब्यून आई, पछमी बंगाल वाली खबर आई है, इस तो बिना जिहड़ा ये थले जिहड़ी भगत पूरन सिंह वाली खबर है एक बहुत अहम खबर है, तो साड़ी एक एक्सकलूसिव खबर भी है इस दे नाल। मैनूं लगता कि भी यह बाकी जो अखबार ने जिम्मे खास तौर इंग्लिश न्यूज पेपर की गल करिए, इंग्लिश न्यूज पेपर का पेज सैटअप देखिए तो कितने नाल तुसी जाना चाहोगे? हिंदू इज द बेस्ट, हिंदू इज ऑलवेज द बेस्ट, बट हिंदू में छट के हिंदू इज बहुत स्ट्रेटेजाइज हुंदा उहदा पेज जिहड़ा लगातार एक रीडर रहा है, काफी सारे असामियां अपने अखबार इस किस्म दी पैदा कीतियां ने कि जिहड़े सिर्फ इसे पक्ष नूं देखते ने किस तरीके नाल उन्होंने पेश करना है। जिवें अज दे जिहड़े अखबार ने खास तौर ते इंडियन एक्सप्रेस है, इंडियन एक्सप्रेस दे